ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ, ਜਿਸ ਦੀ ਅਗਵਾਈ ਹਲਕਾ ਦੱਖਣੀ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਵੱਲੋਂ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਜੰਮੂ ਕਸ਼ਮੀਰ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਭਾਰਤ ਦੇ ਜਵਾਨ ਸ਼ਹੀਦ ਹੋ ਗਏ ਹਨ, ਜਿਸ ਦਾ ਰੋਸ ਪੂਰੇ ਦੇਸ਼ ਵਿੱਚ ਪਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਵਿਰੁੱਧ ਸਖ਼ਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਆਪਣੇ ਨੌਜਵਾਨ ਵੀਰਾਂ ਨੂੰ ਸਭ ਤੋਂ ਪਹਿਲਾਂ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਨਵੇਂ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਅਤੇ ਉਹਨਾਂ ਦੇ ਬੱਚਿਆਂ 'ਤੇ ਹਮੇਸ਼ਾ ਆਪਣਾ ਮਿਹਰ ਪ੍ਰਿਆਤ ਰੱਖਣ। ਔਰ ਮੈਂ ਸਮਝਦਾ ਕਿ ਇਹ ਜਿਹੜਾ ਹਮਲਾ ਭਾਰਤ ਦੀ ਧਰਤੀ 'ਤੇ ਪਹਿਲਾ ਸਭ ਤੋਂ ਵੱਡਾ ਹਮਲਾ ਆ ਔਰ ਇਹਦਾ ਜਵਾਬ ਜਿਹੜਾ ਨਾ ਇਹਦੇ ਤੋਂ ਦੋ ਗੁਣਾ ਵੱਧ ਕੇ ਦੇਣਾ ਚਾਹੀਦਾ। ਮੇਰੀ ਤਾਂ ਸਰਕਾਰ ਨੂੰ, ਭਾਰਤ ਸਰਕਾਰ ਨੂੰ ਗੱਲ ਦੀ ਬੇਨਤੀ ਆ, ਕਿਉਂਕਿ ਇਹਨਾਂ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਵਧੀ ਆ ਕਦੀ ਵੀ ਇਹੋ ਜਿਹੀ ਘਿਨਾਉਣੀ ਇੰਨੀ ਘਟੀਆ ਚਾਲ ਜ਼ਿੰਦਗੀ 'ਚ ਨਾ ਚੱਲਣ, ਕਿਉਂਕਿ ਇੱਟ ਦਾ ਜਵਾਬ ਪੱਥਰ ਨਾਲ ਨਾ ਦਿੱਤਾ ਜਾਵੇ ਤਾਂ ਮੈਂ ਸਮਝਦਾ ਫਿਰ ਉਹਦਾ ਕੋਈ ਫਾਇਦਾ। ਸਿੱਧੂ ਵੱਲੋਂ ਪਾਕਿਸਤਾਨ ਜਾ ਕੇ ਪਾਉਂਦਾ ਰਿਹਾ, ਨਤੀਜਾ ਬਹੁਤ ਗਲਤ ਨਿਕਲਿਆ, ਕੀ ਕਰਨਾ? ਬਿਲਕੁਲ ਜੀ, ਇਹ ਨਤੀਜਾ ਮੈਂ ਸਮਝਦਾ ਕਿ ਜਿਹੜੀ ਸਿੱਧੂ ਜਾ ਕੇ ਉੱਥੇ ਬਾਜਵੇ ਨੂੰ ਜੱਫੀਆਂ ਪਾਉਂਦਾ ਸੀਗਾ ਇਹ ਉਸੇ ਚੀਜ਼ ਦਾ ਨਤੀਜਾ। ਅੱਜ ਤੋਂ ਲੋਕ 3 ਮਹੀਨੇ ਪਹਿਲਾਂ ਇਸ ਗੱਲ ਦਾ ਰੌਲਾ ਪਾਉਂਦੇ ਸੀਗੇ, ਤੁਸੀਂ ਵੇਖਿਆ ਲੋਕਾਂ ਨੇ ਪ੍ਰੋਟੈਸਟ ਕੀਤੇ ਸੀਗੇ ਕਿ ਇਹ ਸਾਡੇ ਦੇਸ਼ ਦੇ ਦੁਸ਼ਮਣਾਂ ਤਾਂ ਤੁਸੀਂ ਇਹਨਾਂ ਨੂੰ ਜਾ ਕੇ ਜੱਫੀਆਂ ਪਾਉਂਦੇ ਹੋ, ਅਤੇ ਉਦੋਂ ਸਿੱਧੂ ਨੇ ਗੋਲ ਮੋਲ ਗੱਲਾਂ ਕਰਕੇ ਲੋਕਾਂ ਨੂੰ ਟਾਲ ਦਿੱਤਾ। ਹੁਣ ਸਿੱਧੂ ਨੂੰ ਇਹ ਸਥਿਤੀ ਜਿਹੜੀ ਆ ਸਪਸ਼ਟ ਕਰਨੀ ਚਾਹੀਦੀ ਆ ਕਿ ਜੇ ਸਿੱਧੂ ਅੱਜ ਪਾਕਿਸਤਾਨ ਜਾ ਕੇ ਬਾਜਵੇ ਨੂੰ ਜੱਫੀ ਪਾਊਗਾ ਕਿ ਨਹੀਂ ਪਾਊਗਾ, ਇਹ ਨੂੰ ਜਵਾਬ ਦੇਣਾ ਚਾਹੀਦਾ। ਮੋਦੀ ਸਾਹਿਬ ਨੇ ਸੈਨਾ ਨੂੰ ਖੁੱਲ੍ਹ ਦੇ ਦਿੱਤੀ ਆ ਕਿ ਤੁਸੀਂ ਆਪਣੀ ਮਰਜ਼ੀ ਨਾਲ ਕਾਰਵਾਈ ਕਰ ਸਕਦੇ ਹੋ, ਜਿਹੜੀ ਮੈਂ ਬਿਲਕੁਲ ਉਸ ਉਹਨਾਂ ਦੇ ਹੁਕਮ 'ਤੇ ਸੈਟਿਸਫਾਈ ਹਾਂ, ਕਿਉਂਕਿ ਚਾਹੀਦੀ ਹੈ ਤਾਂ ਕਿ ਫੌਜ ਨੂੰ ਉਹ ਮਿਲਣੀ ਚਾਹੀਦੀ ਆ। ਫੌਜ ਸਾਡੀ ਬੜੀ ਬਲਵਾਨ ਆ, ਬੜੀ ਤਾਕਤਵਰ ਆ, ਉਹਨਾਂ ਆਪੇ ਸਭ ਕੁਝ ਸਾਂਭ ਲੈਣਾ ਵਾ, ਇਹਦੇ 'ਚ ਕੋਈ ਦੇਰ ਰਹਿ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ। ਮੈਨੂੰ ਆਸ ਉਮੀਦ ਆ ਕਿ ਸਾਡਾ ਜਿਹੜਾ ਦੇਸ਼ ਆ ਉਹ ਇੱਟ ਦਾ ਜਵਾਬ ਜ਼ਰੂਰ ਪੱਥਰ ਦੇ ਨਾਲ ਦੇਵੇ। ਉਹਦੇ ਬਾਰੇ ਵੇਖੋ, ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਮੈਂ ਤਾਂ ਸਮਝਦਾ ਫਰਕ ਤਾਂ ਨੈਚੁਰਲੀ ਪੈਂਦਾ, ਇਹ 'ਚ ਤਾਂ ਕੋਈ ਦੋ ਰਹਿਆਂ ਨਹੀਂ, ਕਿਉਂਕਿ ਬਹੁਤ ਵੱਡੀ ਇੱਕ ਉਸ ਦੇਸ਼ ਦੇ ਨਾਲ ਅੱਜ ਤੋਂ ਮੈਂ ਸਮਝਦਾ ਦੁਸ਼ਮਣੀ ਬਣ ਚੁੱਕੀ ਆ ਉਹਦੇ ਬਾਰੇ। ਬਾਕੀ ਇਹ ਸਰਕਾਰਾਂ ਦੇ ਫੈਸਲੇ, ਉਹ ਵੱਡੇ ਫੈਸਲੇ ਉਹਨਾਂ ਨੇ ਫੈਸਲੇ। ਅਸੀਂ ਇਹ ਕਰਨਾ ਚਾਹੁੰਦੇ ਵੀ ਪਾਕਿਸਤਾਨ ਮੁਰਦਾਬਾਦ ਦੇ ਅਸੀਂ ਨਾਅਰੇ ਲਾਉਂਦੇ, ਪਾਕਿਸਤਾਨ ਮੁਰਦਾਬਾਦ। ਇਹ ਇੱਕ ਸ਼ੁਰੂ ਤੋਂ ਹੀ ਸਾਡਾ ਜਿਹੜਾ ਦੁਸ਼ਮਣ ਦੇਸ਼ ਰਿਹਾ ਆ, ਜਿਹੜੇ ਸਾਡੇ ਪੰਜਾਬ ਦੇ 42 ਸਾਡੀ ਜਿਹੜੀ 24 ਘੰਟੇ ਰੱਖਿਆ ਕਰਦੇ ਆ, ਇਹਨਾਂ ਨੇ ਨਜਾਇਜ਼ ਬੰਬ ਮਾਰ ਕੇ ਜਿਹੜਾ ਇਹਨਾਂ ਨੂੰ ਉਡਾਇਆ ਵਾ, ਅਸੀਂ ਇਹਨਾਂ ਨੂੰ ਜਿਹੜਾ 42 ਦੇ ਬਦਲੇ ਅਸੀਂ ਖੂਨ ਦੇ ਬਦਲੇ ਖੂਨ ਚਾਹੁੰਦੇ ਹਾਂ। ਅਸੀਂ ਪ੍ਰਧਾਨ ਮੰਤਰੀ ਜੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ 42 ਸਾਡੇ ਘਰਾਂ ਦੇ ਚਿਰਾਗ ਬੁਝਾਏ ਗਏ ਨੇ, 42 ਦੀ 40,000 ਇਹਨਾਂ ਦੇ ਸਿਰ ਲਿੱਤੇ ਜਾਣ, ਤਾਂ ਹੀ ਅਸੀਂ ਸ਼ਾਂਤ ਹੋ ਕੇ ਬਵਾਂਗੇ। ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਸਾੜਿਆ ਗਿਆ, ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਇਹ ਦੇਸ਼ ਹਮੇਸ਼ਾ ਹੀ ਸਾਡਾ ਜਿਹੜਾ ਜ਼ਾਲਮ ਦੇਸ਼ ਇੰਡੀਆ ਦਾ ਦੁਸ਼ਮਣ ਦੇਸ਼ ਰਿਹਾ ਵਾ, ਪਰ ਅਸੀਂ ਕਮਜ਼ੋਰ ਨਹੀਂ ਹਾਂ ਇੰਡੀਆ ਵਾਲੇ। ਅਸੀਂ ਇਹ ਜੇ ਇਹਨਾਂ ਨੇ ਸਾਡੇ 42 ਮਾਰੇ ਆ ਤਾਂ ਅਸੀਂ ਇਹਨਾਂ ਦਾ 40,000 ਮਾਰ ਕੇ ਹੀ ਸਾਹ ਲਵਾਂਗੇ।